अस्सलाम वालेकुम रहमतुल्लाहि वबरकातुहू। जी दोस्तों, की हाल चाल? उम्मीद करने सब ठीक ठाक होंगे। अल्लाह ताला इजाज़ सब ने अपने हिफ्ज़-ओ-इमान च रखे। तो अज काफ़ी दिन बाद लाइव होए हैं ते और सुबह के टाइम लाइव होए हैं। उसकी वजह है कि साढ़े कोई दोस्त ना काफ़ी दूरों परिंदे लैके आए ने सिलेक्ट कराने वास्ते, तो मैं क्या दोस्तों को थोड़ा इतारा भी कराइए ते नाले शौक शुक भी कराइए। तो हाँ जी, अस्सलाम वालेकुम। सलाम जनाब, की नाम है तुम्हारा? साजी अदील अहमद नाम है। ते केड़ी जगह तशरीफ लै गए हो? साजी नरवा तो तकरीबन 9 किलोमीटर लगे पिंड है साडे घर दे शकरगढ़ वाली साइड। अच्छा अच्छा, उधर वाली पिंड। अच्छा अच्छा, हां जी। ते बड़ी गल है जी, तुसी सुबह-सुबह और इतनी हिम्मत मारी है लेके ते परिंदे आ गए हो, ते दोस्तों बाकी दिखाने हैं। इन्हां दी बड़ी हिम्मत है जी, इन्होंने बड़ी मुशक्कत की है, रेंट से गड्डी भी दई है, फिर उस गड्डी दे विच सारे परिंदे रखे ने और काफी मुशक्कत इन्होंने की, काफी टाइम लगे इन्होंने पैकिंग दे भी ते आन दे भी। तुहानू मैं दिखाना वा सारे मामला दे विच, कार्टन पे ने दोस्त देख रहे होंगे। मैं बड़ा हैरान, बड़ी मुशक्कत की है, बड़ी हिम्मत मारी है इन्होंने जी, बड़ी गल है। तो थोड़ा तुम शौक भी कराने जो परिंदे इन्होंने काफी हद तक ने जो सारे तकरीबन बाकी दे ना सारे चेक कर लिया मैंने। दो डब्बे जो कबूतर पसंद आए ने, दो डब्बे च छे ने, बाकी तकरीबन कबूतर पसंद नहीं आए। दो डब्बे रह गए सी, मैं दोस्तों ने थोड़ा लाइव शौक कराइए। तो बाकी भाई तुम आओ इधर मेरे नाल ना, पिछले मोबाइल जरा फड़ के रखो, कबूतर तुम दिखाई जाना। तो काफी दोस्त सलाम कह रहे, वालेकुम सलाम। असल माजरत, पता कि जो वीडियो बना रहे हो ना, तो फिर जो कबूतर लिया या वीडियो लिया है तो फरदन फरदन दोस्तों ने सलाम का जवाब नहीं दिता जाता, वैसे माजरत, क्योंकि पहले ही सलाम कर लीजा। तो बाकी तुम शौक कराने कबूतर का जी जी लागे हो जाए मकसद है कि सियालकोटी है या कोई भी दूसरा होना, खराब आया कबूतर है भी नहीं ठीक है सियालकोटी है, लेकिन ये सही है। मादी अच्छी है ठाड़ी, दुम दुम दी लंबी लेकिन है मुलायम बड़ी, कोई काम करेगी बच्चे उड़ाएगी। दुम का थोड़ा ज्यादा इशू है लेकिन ठीक है, बदन बदन की बहुत वजी है। दुम जी खराब है, हड्डी थे लकड़े जरा यह परिंदा आंदा, फिर दोस्त देख रहे होंगे काफी खराब। अच्छा जी, मैं रिक्वेस्ट करा दोस्तों की जोड़े से ना कम अज कम तुम कुछ नहीं ना तुम समझ लगती, यह चीजा जरूर देखा करो। देखो ना यह दुम का एड्डा भारा है, गंढे की बहुत मोटी है, एड्डी चौड़ी दुम है, ये बजाते खुद भी बेचारी जी कबूतरी है ना घंटा दौड़न आई बड़ी मुश्किल। यहोजे परिंदे तो थोड़ा परहेज कराया करो, बाकी अक्सर दोस्तों शेयर करते कि थोड़ा मुलायम कबूतर कोशिश कराया करो रखने की। दुम दुम थोड़ी जी देख लिया करो, देखो ना कि कबूतरी है जी, चीनी कबूतरी है, ग्रे अखा की, लेकिन देखो ये गंढ कि मोटी है, बहुत मोटी गंढ है, बदन भी खराब है थले। असल दुम खराब होने अक्सर पहले भी मैं दस चुका दोस्तों कि तीन चार फाल्ट आते हैं, जिदी दुम मोटी होगी ना उदिया गुठा भी मोटिया हो जाएगी, चीजा काफी मोटिया हो जाएगी, फिर वो जोड़ भी खराब हो गए मोटे हो जाएंगे,
ਦੂਸਰਾ ਉਹਦੀ ਲੱਤਾਂ ਵੀ ਖਰਾਬ ਹੋ ਜਾਂਦੀਆਂ ਮੋਟੀਆਂ ਹੋ ਜਾਂਦੀਆਂ ਤੇ ਤਿੰਨ ਚਾਰ ਫਾਲ ਜਿਹੜੇ ਨਾ ਉਹ ਕੁੰਮਨ ਹੋ ਜਾਂਦੇ ਨੇ ਖਾਲੀ ਦੁੰਬ ਦੇ ਨਾਲ ਹੀ ਕਹਿੰਦੇ ਕੋਈ ਮਰਜ਼ੀ ਅੱਛੀ ਆਈ ਹੈ ਬਦਨ ਤੇ ਖਰਾਬ ਹੈ ਹੀ ਹੈ ਬੱਚੇ ਸਾਡੇ ਕੱਢੇ ਬਦਨ ਨਹੀਂ ਅੱਛੀ ਹੈਗੀ ਹੈ ਦੇਖੋ ਆ ਰਹੀ ਵਿੱਚ ਨਜ਼ਰ ਜੀ ਜੀ ਤੇ ਉਹ ਖਰਾਬੀ ਵਾਲੇ ਪਰਿੰਦੇ ਨੇ ਵਜ਼ੀਰ ਜੋੜੇ ਪਾ ਕੇ ਕਬੂਤਰਾਂ ਦੀ ਹੋਰ ਖਰਾਬੀ ਹੋ ਜਾਂਦੀ ਹੈ ਪਰਿੰਦੇ ਨੇ ਸਿਰਫ ਖੂਬਸੂਰਤ ਬੜੀ ਹੈ ਦੇਖੋ ਨਾ ਰਾਮਪੁਰ ਦੀ ਸਟਾਈਲ ਦੀ ਹੈ ਕਾਲੇ ਮੂੰਹ ਵਾਲੀ ਗ੍ਰੇ ਅੱਖਾਂ ਦੀ ਹੈ ਉਹ ਖੂਬਸੂਰਤੀ ਤਾਂ ਫਿਰ ਦੋਸਤ ਜਿਹੜੀ ਨਾ ਇੱਕ ਕੁਦਰਤੀ ਅਮੁੱਲ ਇੱਕ ਖੂਬਸੂਰਤੀ ਦੀ ਅਟਰੈਕਸ਼ਨ ਹੈ ਅਤੇ ਦੁਨੀਆ ਖੂਬਸੂਰਤ ਕਬੂਤਰਾਂ ਜ਼ਿਆਦਾ ਪਸੰਦ ਕਰਦੀ ਸਾਡੇ ਕਈ ਦੋਸਤ ਐਸੇ ਨੇ ਜਿਹੜੇ ਕਬੂਤਰਬਾਜ਼ੀ ਦਾ ਬਿਜ਼ਨਸ ਕਰਦੇ ਨਾ ਉਹ ਕਹਿੰਦੇ ਕਿ ਸੋਹਣਾ ਹੋਣਾ ਚਾਹੀਦਾ ਭਾਵੇਂ ਫੱਟੀ ਦੇ ਬਸ ਵਹਿ ਵੀ ਉੱਡ ਕੇ ਇਸ ਤੋਂ ਬਹੁਤ ਜ਼ਿਆਦਾ ਨਾ ਉੱਡੇ ਸੋਹਣਾ ਹੋਣਾ ਚਾਹੀਦਾ ਸਾਡਾ ਵਿਕਦਾ ਅਤੇ ਗੱਲ ਹੈਗੀ ਠੀਕ ਹੈ ਉਹ ਖੂਬਸੂਰਤ ਕਬੂਤਰ ਅਟਰੈਕਸ਼ਨ 'ਤੇ ਰਹਿ ਰਹੇ ਲੇਕਿਨ ਚੰਦ ਬਰੀਕ ਚੀਜ਼ਾਂ ਨੇ ਉਹ ਦੋਸਤਾਂ ਨੂੰ ਨੋਟ ਕਰਨੀਆਂ ਚਾਹੀਦੀਆਂ ਜੋੜੇ ਪਾਉਣ ਵਾਸਤੇ ਨਾ ਕਬੂਤਰ ਦੀਆਂ ਚੀਲੀ ਚੀਲੀ ਥੋੜ੍ਹੀ ਦੇਖ ਲਈ ਦੁੰਮ ਦੁੰਮ ਦੇਖ ਲਈ ਉਹਦੇ ਫਿਰ ਵੀ ਕੋਈ ਥੋੜ੍ਹੀ ਬਿਹਤਰੀ ਹੁੰਦੀ ਹੈ ਨਹੀਂ ਦੇਖੋ ਪੇੜੀ ਮਰਦੀ ਹੈ ਕਰਾਫਟ ਹੈਗੀ ਲੇਕਿਨ ਅੱਛੀ ਨਹੀਂ ਹੈਗੀ ਅੱਛਾ ਕਬੂਤਰ ਜਦੋਂ ਹੱਥ ਜਾਂਦਾ ਵੈਸੇ ਹੀ ਬੋਲ ਪੈਂਦਾ ਅਤੇ ਟੈਡੀ ਨਾ ਰਹੇ ਲੇਕਿਨ ਬਿਲਕੁਲ ਖਰਾਬ ਹੈ ਡੱਬਿਆਂ 'ਚ ਆਏ ਨਾ ਕਬੂਤਰ ਤੋਂ ਵੇਖਾਂ ਉੱਠਾਂ ਪਲੀ ਕਮਜ਼ੋਰ ਹੋਈ ਹੈ ਲੇਕਿਨ ਅੱਖ ਦੀ ਵੀ ਅੱਛੀ ਹੈ ਬਦਨ ਦੀ ਵੀ ਅੱਛੀ ਹੈ ਦੁੰਮ ਦੁੰਮ ਵੀ ਲੇਕਿਨ ਬਿਹਤਰ ਹੈ ਇਹ ਦਰਮਿਆਨੀ ਹੈ ਲੇਕਿਨ ਕੰਮ ਕਰਨ ਵਾਲੀ ਕਿਉਂਕਿ ਮਾਦੀਆਂ ਅਕਸਰ ਸ਼ਾਰਟ ਹੁੰਦੀਆਂ ਕਈ ਵਾਰੀ ਕੋਸ਼ਿਸ਼ ਹੁੰਦੀ ਕਿ ਮਾਦੀ ਦਰਮਿਆਨੀ ਵੀ ਹੋਵੇ ਤਾਂ ਉਹਨੂੰ ਸਿਲੈਕਟ ਕਰ ਲਿਆ ਜਾਵੇ ਅਕਸਰ ਖੁੱਡੇ 'ਚ ਪ੍ਰੋਬਲਮ ਹੀ ਹੁੰਦੀ ਹਰ ਬੰਦੇ ਕੋਲ ਨਰ ਜ਼ਿਆਦਾ ਹੁੰਦੇ ਨੇ ਮਾਦੀਆਂ ਘੱਟ ਹੁੰਦੀਆਂ ਦੇਖੋ ਟੈਡੀ ਕਬੂਤਰ ਲੇਕਿਨ ਲੱਕੜ ਵਰਗੀ ਹੱਡੀ ਲੱਗੀ ਥੱਲੇ ਨੇ ਮਾਦੀ ਲੱਗ ਰਹੀ ਡੈਡੀ ਲੇਕਿਨ ਲੱਕੜ ਜੈਸੀ ਹੱਡੀ ਲੱਗੀ ਕਲਰ ਕਲਰ ਹੈ ਟੈਰ ਦੀ ਮਾਦੀ ਹੈ ਸਿਆਲ ਕੋਟੀ ਮੈਨੂੰ ਲੱਗਦਾ ਬੱਚੇ ਪਾ ਦੇ ਲੇਕਿਨ ਬਹੁਤ ਹੀ ਖਰਾਬੀ ਵਾਲੀ ਯਾਨੀ ਖੁਦ ਵੀ ਉੱਡਦੀ ਹੋਵੇ ਮੇਰਾ ਤਜਰਬਾ ਹੈ ਕਿ ਮੁਸ਼ਕਿਲ ਘੰਟਾ ਦੌੜ ਲਏਗੀ ਡੱਬਾ ਰਹਿ ਗਿਆ ਬਾਕੀ ਤਕਰੀਬਨ ਚੈੱਕ ਹੋ ਗਏ ਨੇ ਕਬੂਤਰ ਮੈਂ ਜਿਹਨੇ ਹਿੰਮਤ ਦੀ ਦਾਤ ਐਡੀ ਦੂਰੋਂ ਇਹਨਾਂ ਨੇ ਇੰਨੇ ਕਬੂਤਰ ਪੈਕ ਕੀਤੇ ਨੇ ਪੈਕ ਕਰਕੇ ਇੱਥੇ ਲੈ ਕੇ ਆਉਣਾ ਫਿਰ ਮੁਸ਼ਕਿਲ ਦਾ ਕੰਮ ਹੈ ਸਾਨ ਕੰਮ ਨਹੀਂ ਫਿਰ ਸਫ਼ਰ ਕੀਤਾ ਉਹਨਾਂ ਨੇ ਕਰ ਮੇਰੇ ਨਾਲ ਜਿਹੜਾ ਜਨੂਨ ਦੇਖੋ ਨਾ ਮੇਰੇ ਅੱਛੀ ਕਬੂਤਰ ਹੈ ਮੈਂ ਕੁਛ ਵੀ ਨਹੀਂ ਦੇਖਿਆ ਅਤੇ ਬਦਨ ਵੀ ਥੱਲੇ ਬਹੁਤ ਹਾਰਡ ਹੈ ਬਿਲਕੁਲ ਹੀ ਨਹੀਂ ਉੱਡਣ ਲੱਗਦਾ ਯਾਨੀ ਜਿਹੜੇ ਰੱਫੇ ਕਬੂਤਰ ਹੁੰਦੇ ਨਾ ਉਹਨਾਂ 'ਚ ਕਬੂਤਰ ਇੱਕ ਹੈ ਔਰ ਖੁਸ਼ਕ ਇਹਦੀਆਂ ਅੱਖਾਂ ਤੁਸੀਂ ਜਰਾ ਨਾ ਕਰੋ ਬਿਲਕੁਲ ਖੁਸ਼ਕ ਅੱਖਾਂ ਨੇ ਇਹਦੀਆਂ ਜਿਸਮ ਦਾ ਵੀ ਬਿਲਕੁਲ ਖੁਸ਼ਕ ਹੈ ਜਿਵੇਂ ਰੱਫ ਹੁੰਦਾ ਜਿਵੇਂ ਰੇਗ ਮਾਰ ਦੇ ਉੱਤੇ ਹੱਥ ਫਿਰਦੇ ਆ ਐਡਾ ਹਾਰਡ ਕਬੂਤਰ ਦੇ ਖੁਸ਼ਕ ਬਿਹਤਰ ਕਬੂਤਰ ਲੇਕਿਨ ਉੱਡ ਨਾਲ ਹੈਗਾ ਜੋੜਿਆਂ ਜੋੜਿਆਂ ਨਾਲ ਨਹੀਂ ਹੋਵੇਗਾ ਡਾਲ ਡੂਲ ਲਗਾਉਣ ਖੂਬਸੂਰਤ ਬੜੀ ਹੈ ਲੇਕਿਨ ਹੈ ਦਰਮਿਆਨੀ ਖੂਬਸੂਰਤੀ ਦਾ ਨੰਬਰ ਨਹੀਂ ਦਿੱਤਾ ਜਾ ਸਕਦਾ ਬਸ ਨੱਕ ਨੁੱਕ ਬੱਲਾ ਤਾਂ ਅੱਖਾਂ ਅੱਖਾਂ ਖੂਬਸੂਰਤ ਨੇ ਫੱਟੀ 'ਤੇ ਛੱਡੀ ਹੋਵੇ ਤਾਂ ਬੜੀ ਖੂਬਸੂਰਤ ਲੱਗੇ ਫੱਟੀ 'ਤੇ ਛੱਡਣ ਵਾਲੀ ਅੱਛਾ ਇਹਨਾਂ ਨੇ ਜੋ ਕਬੂਤਰ ਲੈਣਾ ਨੇ ਪਹਿਲੇ ਹੀ ਕਬੂਤਰ ਛੀਨਾ ਆਇਆ ਬੜਾ ਪਸੰਦ ਆਇਆ ਦੋ ਵਾਰ ਕੱਢੇ ਨੇ ਉਸ ਤੋਂ ਬਾਅਦ ਉਹ ਜਿਹਾ ਕਬੂਤਰ ਹੀ ਕੋਈ ਨਹੀਂ ਆਇਆ ਐਸਾ ਸ਼ਾਨਦਾਰ ਛੀਨਾ ਕਬੂਤਰ ਆਇਆ ਉਹ ਉਹਨੇ ਦੋਸਤਾਂ ਨੂੰ ਸ਼ੋਅ ਕਰਾਉਂਦੇ ਬਹੁਤ ਲਾਜਵਾਬ ਕਬੂਤਰ ਆਇਆ ਛੀਨਾ ਚਲੋ ਉਸ ਤਰ੍ਹਾਂ ਦਾ ਮੈਂ ਕਿਹਾ ਸ਼ਾਇਦ ਹੋਰ ਵੀ ਜੋ ਨਿਕਲਣ ਕੋਈ ਪਲੀਜ਼ ਲੇਕਿਨ ਉਸ ਸਟੈਂਡਰਡ ਦਾ ਕੋਈ ਨਹੀਂ ਨਿਕਲਿਆ ਵੈਰੀ ਗੁੱਡ ਬਹੁਤ ਵਧੀਆ
ਨਾਦੇ ਮਾਤੀ ਸੀ ਮਾਤੀ ਨਹੀਂ ਲੱਗਦੀ ਨਾਰੀ ਲੱਗਦਾ ਯਾਰ ਬਹੁਤ ਸ਼ਾਨਦਾਰ ਇਹਦਾ ਬਦਨ ਅੱਛਾ ਹੈ ਦਿਲ ਖੁਸ਼ ਹੋ ਗਿਆ ਇਹਨੂੰ ਅੱਛ ਫੜ ਗਈ ਨਾ ਗੁਰਦ ਕੈਸਾ ਸ਼ਾਨਦਾਰ ਬਦਨ ਇਹਦਾ ਹੁਣ ਮਕਸਦ ਇਹ ਨਹੀਂ ਹੁੰਦਾ ਕਿ ਅਸੀਂ ਐਵੇਂ ਛੱਡੀ ਜਾਂਦੇ ਹਾਂ ਹੱਥ ਫੇਰ ਫੇਰ ਕੇ ਉਹਦਾ ਸੁੱਟੀ ਜਾਂਦੇ ਹਾਂ ਕਬੂਤਰ ਜਿਹੜਾ ਅੱਛਾ ਹੈ ਅੱਲਾਹ ਦੇ ਫਜ਼ਲ ਨਾਲ ਉਹ ਅੱਛ ਆ ਕੇ ਬੋਲਦਾ ਉਹਨੇ ਇੱਥੋਂ ਜਾਣਾ ਮੇਰੀ ਕੋਸ਼ਿਸ਼ ਹੁੰਦੀ ਕਿ ਦਰਮਿਆਨਾ ਵੀ ਨਾ ਜਾਏ ਅੱਛਾ ਤੇ ਫਿਰ ਅੱਛਾ ਹੁਣ ਇਹ ਕਬੂਤਰ ਦੇਖੋ ਨਾ ਉਹਦੀ ਦੁੰਮ ਵੀ ਬੜੀ ਸ਼ਾਨਦਾਰ ਹੈ ਜਿਹਦੇ ਧਾਗੇ ਨਾਲ ਬੰਨੀ ਹੈ ਨੰਬਰ ਵਨ ਔਰ ਬਦਨ ਐਸਾ ਲੱਗਾ ਕਿ ਜਿਹੜੇ ਦੋਸਤ ਹੁਣ ਅਗਰ ਕੋਈ ਜਿਹੜਾ ਬੰਦਾ ਫੜ ਕੇ ਦੇਖੇ ਤਾਂ ਉਹਨੂੰ ਮਜ਼ਾ ਆਈ ਐਸੀ ਇਹਦੀ ਫੀਲਿੰਗ ਹੈ ਕਬੂਤਰ ਦੀ ਬਹੁਤ ਸੁਪਰ ਯਾਨੀ ਇਹ ਚੀਨੇ ਤੋਂ ਵੀ ਅੱਛਾ ਕਬੂਤਰ ਆਇਆ ਟੈਡੀ ਕਸੂਰੀ ਕਲਾਸ ਦੇ ਵਿੱਚ ਇੱਧਰ ਵਾਲੀ ਠੀਕ ਹੈ ਜੀ ਸ਼ਾਨਦਾਰ ਕਬੂਤਰ ਐਸਾ ਪਰਿੰਦਾ ਹੈਗਾ ਤੂੰ ਜਿੰਨੇ ਮਰਜ਼ੀ ਬਣਾ ਲਓ ਡਾ ਲਓ ਮੈਂ ਜਿੰਨੇ ਦੇਖੇ ਨੇ ਸਭ ਤੋਂ ਨੰਬਰ ਵਨ ਚੀਨਾ ਸੀ ਉਸ ਤੋਂ ਬਾਅਦ ਇਹ ਕਬੂਤਰ ਬਹੁਤ ਹੀ ਅੱਛਾ ਆਇਆ ਪੰਜੇ ਦਾ ਵੀ ਬੜਾ ਸ਼ਾਨਦਾਰ ਹੈ ਅਸਲ 'ਚ ਨਾ ਸਟੈਂਡਰਡ ਹੈ ਅਗਰ ਦੋਸਤ ਦੇਖੇ ਨੇ ਉਹਨੂੰ ਕੈਸੀ ਬਣਤਰ ਇਹਦੀ ਚੁੜਾਈ ਦੇ ਪਿੱਛੋਂ ਦੋ ਤਿੰਨ ਤਰ੍ਹਾਂ ਬਣਦੇ ਇਹ ਸਟੈਂਡਰਡ ਹੈ ਕਬੂਤਰ ਦਾ ਇਸ ਤਰ੍ਹਾਂ ਦੇ ਬੰਦੇ ਕੋਲ ਸਿਰਫ 10 ਜੋੜੇ ਹੁਣ ਕਾਫੀ ਹੁੰਦੇ ਨੇ ਸ਼ੌਕ ਆ ਸਾਰਾ ਸਾਲ ਬਾਅਦ ਜਿਹੜਾ ਉਹ ਕਬੂਤਰ ਨਹੀਂ ਖਤਮ ਹੁੰਦੇ ਐਸਾ ਕਬੂਤਰ ਹੈ ਮਾਸ਼ਾਅੱਲਾ ਲੋ ਜੀ ਇਹਦੇ ਤਿੰਨ ਪਰ ਪਹਿਲਾ ਕਬੂਤਰ ਹੈ ਜਿਹਦੇ ਤਿੰਨ ਪਰ ਕੱਟਣ ਲੱਗੇ ਨੇ ਹੈ ਵੀ ਮਾਦੀ ਉੱਥੋਂ ਕੈਂਡਾ ਵੀ ਖਰਾਬ ਹੈ ਦੇਖੋ ਨਾ ਇਹ ਚੀਜ਼ ਕਿੱਡੀ ਭਾਰੀ ਹੈ ਜੀ ਅੱਛਾ ਕੁੱਕਰ ਆ ਡੈਡੀ ਬਹੁਤ ਵਧੀਆ ਸ਼ਾਨਦਾਰ ਵਿਛੇੜਾ ਨੰਬਰ ਦਿੱਤਾ ਕਾਫੀ ਜ਼ਿਆਦਾ ਦੇ ਰੋਕੋ ਕਈ ਵਧੀਆ ਕਬੂਤਰ ਆਇਆ ਬਹੁਤ ਸ਼ਾਨਦਾਰ ਕਬੂਤਰ ਕਮ ਅਜ਼ ਕਮ ਇਸ ਲੈਵਲ ਦੇ ਕਬੂਤਰ ਹੋਣੇ ਚਾਹੀਦੇ ਨੇ ਇੱਕ ਉਹ ਟੈਡੀ ਉਹ ਤਾਂ ਬਹੁਤ ਹੀ ਵਧੀਆ ਗਿਆ ਹੈ ਉਹ ਇਹ ਉਦੋਂ ਥੱਲੇ ਹੋਏ ਲੇਕਿਨ ਉਹ ਬਹੁਤ ਵਧੀਆ ਕਬੂਤਰ ਇਹ ਵੀ ਘਰ ਬਿਹਤਰ ਬੱਚੇ ਉਡਾਉਣ ਵਾਲਾ ਅੱਛਾ ਕਬੂਤਰ ਹੈਗਾ ਇਹਦੇ ਵੀ ਅੱਛਾ ਹੁਣ ਤੁਸੀਂ ਜਾਓ ਜ਼ਰਾ ਜਿਹੜੇ ਵਜੋਂ ਕਬੂਤਰ ਕੱਢ ਕੇ ਦਿਖਾਓ ਸਭ ਤੋਂ ਪਹਿਲਾਂ ਚੀਨਾ ਹੀ ਕਬੂਤਰ ਦਿਖਾਓ ਦੋਸਤਾਂ ਨੂੰ ਸ਼ੋਰ ਕਰਾਈਏ ਬਹੁਤ ਲਾਜਵਾਬ ਕਬੂਤਰ ਹੈ ਸਟੈਂਡਰਡ ਦਾ ਕਬੂਤਰ ਫਿਰ ਮੈਂ ਬਾਅਦ 'ਚ ਕੱਢੀ ਕਰਕੇ ਬੰਨ ਲੈਣਾ ਨਾ ਚੀਨਾ ਕਬੂਤਰ ਆਇਆ ਭਰਤੀ ਲਈ ਗਿਆ ਸੀ ਲਾਜਵਾਬ ਨੰਬਰ ਵਨ ਪਰ ਨੇ ਸਭ ਤੋਂ ਸਟੈਂਡਰਡ ਦੇ ਪਰ ਆਏ ਨੇ ਕਬੂਤਰਾਂ ਦੇ ਸਾਰੇ ਪਰ ਨੇ ਅਤੇ ਇਹਦਾ ਕਲੋਜ਼ ਪਰ ਦੀ ਚੀਲੀ ਦੇਖੀ ਲੋਕ ਐਸੀ ਵਧੀਆ ਚਮਕਦਾਰ ਚੀਲੀ ਬਿਲਕੁਲ ਸ਼ਾਨਦਾਰ ਪਰ ਨੇ ਬਗਲ ਦੇਖੋ ਕਿੱਡੀ ਵੱਡੀ ਆਮ ਕਬੂਤਰ ਦੀ ਐਡੀ ਬਗਲ ਹੀ ਨਹੀਂ ਹੁੰਦੀ ਹੈ ਦੇਖੋ ਇਹਦਾ ਪਹਿਲਾ ਪਰ ਵੀ ਐਡੀ ਹੈਵੀ ਬਗਲ ਹੈ ਉਹਦੇ ਬਾਵਜੂਦ ਹੀ ਪਰ ਵੀ ਇਹਦਾ ਉੱਤੇ ਨੇ ਤੁਮ ਦਾ ਵੀ ਬਹੁਤ ਖਰਾ ਇੱਧਰੋਂ ਹੀ ਪਰ ਦੇਖੋ ਜਿਹੜਾ ਸ਼ਾਨਦਾਰ ਪਰਤੀ ਦੀ ਦਮ ਲੱਗੀ ਇਹ ਵੀ ਸਟੈਂਡਰਡ ਦਾ ਕਬੂਤਰ ਜੀ ਇੱਕ ਇਹ ਦੇਖੋ ਟੈਡੀ ਕਬੂਤਰ ਬਹੁਤ ਉਤਲੇ ਦਰਜੇ ਦੇ ਕਬੂਤਰ ਆਏ ਨੇ ਇਹ ਗਰਮੀ ਵਾਲੇ ਕਬੂਤਰ ਨੇ ਜਿਹਨੇ ਜੇਠ ਦੇ ਵਿੱਚ ਨਾ ਨਹੀਂ ਕਰਨਗੇ ਇਹਦੇ ਬੱਚੇ ਡਾਲ ਲੈਣ ਬਣਾ ਲੈਣ ਅੱਗੋਂ ਨਸਲ ਚਲਾ ਲੈਣ ਟੋਕ ਲੈਣ ਐਸਾ ਪਰਿੰਦਾ ਹੈਗਾ ਕੀਮਤੀ ਕਬੂਤਰ ਦੋ ਪਰ ਕੱਟੇ ਨੇ ਮੈਂ ਇੱਕ ਦੋ ਤਿੰਨ ਪਰਿੰਦੇ ਹੀ ਆਏ ਨੇ ਜਿਹਨਾਂ ਦੇ ਦੋ ਪਰ ਕੱਟੇ ਨੇ ਜਿਹਨਾਂ ਦੇ ਵਿੱਚ ਇਹ ਕਬੂਤਰ ਬਹੁਤ ਪਸੰਦ ਆਇਆ ਕੋਈ ਟੈਡੀ ਕਬੂਤਰ ਇੱਥੇ ਵੀ ਵੱਧ ਆਇਆ ਮਾਸ਼ਾਅੱਲਾ ਕਾਫੀ ਪਰਿੰਦੇ ਸਨ ਕੋਈ ਮੇਰਾ ਖਿਆਲ ਹੈ ਕਿ
टैडी कबूतर है क्रास, लेकिन अच्छा कबूतर है, वधिया बच्चे डांगा है। जो असी स्टार्ट की ना कबूतर देखने, चीना देखे, दूजे नंबर देखे, पहले तीन चार पसंद हो जाने भाई एक नाल आए, उन्होंने कहा सारे चंगे ने। मैं क्या नहीं, हाले तो शुरुआत हुई है, अगे अगे तुम देखो कि किन्ने कि निकलते ने। अच्छा कबूतर है, क्योंकि दोस्तों एडी दूर सफर करके आना और कबूतर इस तरह लैके आना वो मुशक्कत का काम है। एक मादी बड़ी पसंद आई सी, बड़ी शानदार मादी जी, अभी वो टैडी कबूतर लवावांगे, बहुत रेशम मुलायम कबूतरी है, इन्हों का बड़ा कीमती जोड़ा बन जाएगा टैडी, बहुत खरी मादी। देखो ना इसकी दम का बैलेंस कैसा जबरदस्त है, पंजाबी का बहुत बेहतरीन है, और सब तो चीज उनकी सॉफ्टनेस बड़ी है, मुलायम बड़ी है, पर तीली बहुत अच्छी है जी, कीमती कबूतरी है, ताड़ा जोड़ा बड़ा अच्छा टैडी बन जाएगा, सुपर कटन वाला भी डान वाला भी। गोल्डन कबूतर है, एजड कबूतर बड़ा खरा, काफी एज है कबूतर दी ना, दुम दुम भी बड़ी अच्छी, पर आले दी लत्तां अपनी छड़ दित्तियां है, जिहदे दी कुछ लत्तां ते सट लगी है, एजड भी उहदा सिद्धियां कर गया है, लत्तां लत्तां इहनां लचक नहीं हैगी, बिलकुल हार्ड कर लईआं उस लत्तां। सर कबूतरबाजी ना एक फीलिंग है, उन्हें कबूतर हाथ से आया तो उन्होंने दस दिया कि मेरी उम्र भी ज्यादा है, वो लत्तां नहीं, यानी तो लत्तां का भी इन्हें इशू आ रहा है, तो देखो अख भी बड़ी शानदार है, हैक मगर कबूतर है, बहुत लाजवाब, अगर बुत शुद्ध पाँदा तो अच्छे कबूतर बनाने वाला कबूतर है, और इस तरह जिस समय का जिम्मे रेशम मुलायम तेल मलिया होता पिंडे के उत्ते, ऐसा मुलायम कबूतर है, नस्ली कबूतर है, बहरहाल इशू होगा कि बुत बुत पाए बच्चे कड़े तो फिर बहुत वादी है, तो फिर ठीक है, कीमती कबूतर है। यह भी बड़ा अच्छा कबूतर है, जालदार कबूतर है, पार्टी भी बहुत अच्छी है, ऐसे शानदार, असल ना अपना जो फलाव भी पैदा नहीं हो रहा, एयर गैप नहीं बन रहा, यह देखो दोमे दी, हालांकि कटिया भी हो तो कोई इशू नहीं होता कबूतर का, देखना असल चीज है कि कबूतर का जरा ना बाकी अजार ठीक ने, बहुत अच्छा कबूतर है, वधिया कबूतर जी, कोशिश यही होंगी कि एड्डी दूरों इन्होंने मशक्कत की, इन्हें परिंदे लै गए, फिर परिंदे इन्होंने अच्छे बन जाने, आन का मकसद पूरा हो, इंशाल्लाह। भी बड़ा अच्छा टैडी कबूतर है, बेहतरीन बच्चे डाने लगे, देखो ना परती दी कैसी शानदार है, दुमदा भी अच्छा, बैलेंस बड़ा अच्छा, कलर बड़ा शानदार है, अख उखदा भी बहुत वधिया टैडी कबूतर है, उन्हें लाजवाब कबूतर ने बच्चे उड़ाने वाले, इन्होंने कोई अच्छिया मादी लग जाते रुकने वाले भी निकल आते हैं बच्चे, देखो ना अच्छा तो जो अच्छा उड़े, जो अच्छा उड़े उन्होंने जोड़े भी पा सकते, कबूतर देखो ना यदा कलर कुलर कुछ भी नहीं, लेकिन यदि बगल बड़ी दराज है, कुंदा बड़ा दराज है, ते दुम दुम भी ठीक ही है, सादा जहा कबूतर है, ये भाई जी दस रहे थे कि ग्यारह मोर से फड़े, ग्यारह मोर से फड़े जी, हाँ सादा जहा कबूतर है, लेकिन
ਬਾਕੀ ਅਜ਼ਾਇਦ ਠੀਕ ਨੇ ਉਹ ਛੱਡੋ ਜੇ ਨਾ ਮਾਦੀ ਮੁਲਾਇਮ ਮੁਲਾਇਮ ਕਾਫੀ ਹੈ ਦਰਮਿਆਨੀ ਹੈ ਲੇਕਿਨ ਉਹ ਮਾਦੀਆਂ ਘੱਟ ਹੁੰਦੀਆਂ ਸੋ ਜਦੋਂ ਕੰਮ ਕਰੇਗੀ ਯਾਨੀ ਡਾਂਡ ਡੂਨ ਦੇ ਵਿੱਚ ਨਾ ਜੋੜਾ ਯਾਨੀ ਸਮਝ ਲਓ ਕਿ ਤੀਸਰੇ ਦਰਜੇ ਦਾ ਜੋੜਾ ਬਣ ਜਾਏਗਾ ਵੀ ਹਾਲਾਂਕਿ ਨੱਕ ਨੁੱਕੇ ਦਾ ਮੱਥਾ ਬੰਦਾ ਖੂਬਸੂਰਤ ਗੁਤਰੀ ਹੈ ਲੇਕਿਨ ਅਸਲ ਚੀਜ਼ ਹੈਗੀ ਕੁਆਲਿਟੀ ਹੋਣੀ ਚਾਹੀਦੀ ਖੂਬਸੂਰਤੀ ਦੀ ਕੋਈ ਤਰਜੀਹ ਨਹੀਂ ਹੈਗੀ ਬਹੁਤ ਅੱਛਾ ਗੁਤਰ ਹੈ ਦੇਖਣਾ ਕੈਸਾ ਕੁੰਦਾ ਇਹਦਾ ਵੀ ਸਟੇਟ ਕੁੰਦਾ ਬਿਲਕੁਲ ਔਰ ਦਸਵਾਂ ਭਰ ਬੜਾ ਸ਼ਾਨਦਾਰ ਹੈ ਨੌਵਾਂ ਉਹਨਾਂ ਕੋਲ ਤਕਰੀਬਨ ਅੱਧਾ ਇੰਚ ਉੱਪਰ ਬਗਲ ਬੜੀ ਅੱਛੀ ਹੈ ਤੀਲੀ ਬੜੀ ਅੱਛੀ ਹੈ ਦੁਮ ਦਾ ਵੀ ਖਰਾ ਹੈ ਸਾਦਾ ਕਬੂਤਰ ਹੈ ਕਸੂਰੀ ਕਰਾਸ ਦੇ ਵਿੱਚ ਹੈਗਾ ਇਹਦਾ ਪੰਜਾ ਜੇ ਛੱਡੋ ਜੀ ਕਿਉਂਕਿ ਜਿਹੜੇ ਕਲਾਸ ਦੇ ਕਬੂਤਰ ਆਏ ਨੇ ਨਾ ਉਹ ਪੰਜ ਚਾਰ ਕਬੂਤਰ ਹੀ ਆਏ ਨੇ ਬਹੁਤ ਵਧੀਆ ਜਿਹੜੇ ਆਏ ਨੇ ਸੁਪਰ ਸਿਆਲਕੋਟੀ ਮਾਦੀ ਹੈ ਇਹ ਵੀ ਦਰਮਿਆਨੀ ਹੈ ਡਾਂਡ ਡੂਨ ਵਾਲੀ ਠੀਕ ਹੈ ਵਾਈਟ ਅੱਖਾਂ ਦੀ ਬਿਲਕੁਲ ਛੱਡੋ ਜੀ ਇਹਨਾਂ ਨੂੰ ਇਹਦਾ ਟੈਡੀ ਕਬੂਤਰ ਆਇਆ ਸੀ ਹੈ ਬਾਕੀ ਚੀਜ਼ਾਂ ਦੀਆਂ ਸਾਰੀਆਂ ਠੀਕ ਨੇ ਯਾਨੀ ਮੁਲਾਇਮ ਵੀ ਹੈ ਕਲਰ ਕੁਲਰ ਵੀ ਠੀਕ ਹੈ ਅੱਖ ਦਾ ਵੀ ਅੱਛਾ ਦੁਮ ਵੀ ਠੀਕ ਹੈ ਪਰਤੀ ਲਈ ਵੀ ਇਹਦੀ ਠੀਕ ਹੈ ਅਤੇ ਇਹਦੇ 'ਚ ਨਾ ਇੱਕ ਛੋਟਾ ਜਿਹਾ ਇਸ਼ੂ ਹੈਗਾ ਉਹਦੀ ਵਜ੍ਹਾ ਤੋਂ ਮੈਂ ਥੋੜ੍ਹਾ ਕਨਫਿਊਜ਼ ਹੋਇਆ ਸਾਂ ਮੈਂ ਦੋਸਤ ਅਗਰ ਦੇਖ ਰਿਹਾ ਇਹਦੇ ਜੋੜ ਨਹੀਂ ਅੱਛੇ ਜੋੜ ਬਿਲਕੁਲ ਖਰਾਬ ਨੇ ਬੱਚੇ ਜ਼ਾਇਆ ਕਰੇਗਾ ਜਿਹੜਾ ਕੋਈ ਅੱਛੇ ਜੋੜਾਂ ਦਾ ਕੱਢੇਗਾ ਨਾ ਯਾਨੀ ਇਹ ਕਬੂਤਰ 50-50 ਤੋਂ ਵੀ ਥੱਲੇ ਵੇ ਇਸ ਲਈ ਪਾਇਆ ਸੀ ਮੈਂ ਕਿਹਾ ਯਾਰ ਬਿਲਕੁਲ ਹੀ ਨਹੀਂ ਨਿਕਲਣ ਦੇ ਸ਼ਾਇਦ ਕੋਈ ਥੋੜ੍ਹੇ ਬਹੁਤ ਅਗਰ ਨਿਕਲ ਆਉਂਦੇ ਹਾਂ ਇਹਨੂੰ ਕੱਢ ਹੀ ਦਿਓ ਤੁਸੀਂ ਚਲੋ ਥੋੜ੍ਹਾ ਮੁਲਾਇਮ ਵਗੈਰਾ ਦੇਖ ਕੇ ਇਹਨਾਂ ਨੂੰ ਸਰੈਤੀ ਨੰਬਰ ਲਾਏ ਸਨ ਇਹ ਵੀ ਮਾਦੀ ਇਸੇ ਤਰ੍ਹਾਂ ਹੀ ਹੈ ਇਹਨੂੰ ਪਾਇਆ ਇਸ ਲਈ ਸੀ ਸਿਆਲਕੋਟੀ ਮਾਦੀ ਹੈ ਕਿ ਸ਼ਾਇਦ ਮਾਦੀਆਂ ਨਹੀਂ ਨਿਕਲਦੀਆਂ ਹੈ ਸਿਆਣੀ ਸੁਣੀ ਹੈਗੀ ਥੋੜ੍ਹੀ ਬਿਹਤਰ ਦਰਮਿਆਨੀ ਹੈ ਲੇਕਿਨ ਇਹਨੂੰ ਤੁਸੀਂ ਰਹਿਣ ਦਿਓ ਸਰੈਤੀ ਨੰਬਰਾਂ ਲਿਆਉਣ ਕੱਢ ਦਿਆਂਗੇ ਨਾ ਦੁਕਾਨ ਦੁਬਾਰਾ ਕਿਉਂਕਿ ਮੇਰੀ ਕੋਸ਼ਿਸ਼ ਹੁੰਦੀ ਅਕਸਰ ਦਰਮਿਆਨੀਆਂ ਮਾਦੀਆਂ ਵੀ ਨਾ ਸਿਲੈਕਟ ਕਰ ਲਈ ਦੀਆਂ ਤਾਂ ਕਿ ਯਾਰ ਮਾਦੀਆਂ ਅਕਸਰ ਖੁੱਡੀਆਂ ਸ਼ਾਰਟ ਹੁੰਦੀਆਂ ਇਹ ਮਾਦੀ ਅੱਛੀ ਹੈ ਬਹੁਤ ਵਧੀਆ ਮਾਦੀ ਹੈ ਗੋਲਡਨ ਟੈਡੀ ਕਲਾਸ 'ਚ ਹੈਗੀ ਮਾਦੀ ਬਹੁਤ ਖਰੀ ਮਾਦੀ ਹੈ ਕਮ ਅਜ਼ ਕਮ ਇਸ ਸਟੈਂਡਰਡ ਦਾ ਹੋਣਾ ਚਾਹੀਦਾ ਕਬੂਤਰ ਮਾਦੀ ਹੈਗੀ ਟਰੈਡੀ ਅਤੇ ਕਸੂਰੀ ਕਰਾਸ 'ਚ ਲੇਕਿਨ ਬਿਹਤਰ ਹੈ ਦੁਮ ਦੁਮ ਦੀ ਵੀ ਅੱਛੀ ਹੈ ਵੈਸੇ ਵੀ ਮੁਲਾਇਮ ਹੈ ਅੱਖ ਦੀ ਵੀ ਚਮਕਦਾਰ ਹੈ ਇਹ ਮਾਦੀ ਬਹੁਤ ਵਧੀਆ ਟਰੈਡੀ ਸ਼ਾਨਦਾਰ ਮਾਦੀ 'ਚ ਬਦਨ ਦੀ ਬੜੀ ਬਾਛ ਹੈ ਦੋਵੇਂ ਵੀ ਅੱਛੀ ਇਹਦੀ ਜੋੜ ਬੜੇ ਸ਼ਾਨਦਾਰ ਲੱਗੇ ਨੇ ਇਹਨੂੰ ਜੋੜ ਹੀ ਚਾਰ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਨੰਬਰ ਵਨ ਜੋੜ ਨੇ ਇਸ ਮਾਦੀ ਨੂੰ ਲੱਗੇ ਨੇ ਪਹਿਲੇ ਦਰਜੇ ਦੇ ਜਿੰਨੇ ਕਬੂਤਰ ਮੈਂ ਵਿਜ਼ਿਟ ਕੀਤਾ ਜ਼ਿੰਦਗੀ 'ਚ ਜਿੰਨੇ ਵੀ ਕਬੂਤਰ ਗਰਮੀ 'ਚ ਉਹ ਗਲਾਸ ਛੁੱਟੇ ਉਹਨਾਂ ਨੂੰ ਇਹ ਜੋੜ ਲੱਗੇ ਨੇ ਜਿਹੜੇ ਇਸ ਮਾਦੀ ਨੂੰ ਜੋੜ ਲੱਗੇ ਨੇ ਯਾਨੀ ਜੋੜ ਉਹ ਅੱਛਾ ਹੁੰਦਾ ਜਿਹੜਾ ਲੱਭਣਾ ਪਵੇ ਯਾਨੀ ਬਿਲਕੁਲ ਉੱਤੇ ਜਾ ਕੇ ਬਰੀਕ ਲੱਗਾ ਹੋਵੇ ਨਾ ਲੱਭਣਾ ਪਵੇ ਮੋਟੀਆਂ ਹੱਡੀਆਂ ਨਾ ਉਹ ਜੋੜਾਂ ਦੀਆਂ ਸਭ ਤੋਂ ਨੰਬਰ ਵਨ ਜੋੜ ਹੋ ਰਹੇ ਤੁਸੀਂ ਦੋਸਤਾਂ ਨੂੰ ਇੱਕ ਅਜ਼ਮਾਲਨ ਯਾਨੀ ਕਿ ਜਿੱਥੇ ਮਰਜ਼ੀ ਜਾ ਕੇ ਅਜ਼ਮਾਲਨ ਗਰਮੀ 'ਚ ਕਿਸੇ ਦਾ ਬਹਾਦਰ ਕਬੂਤਰ ਉੱਡਿਆ ਦੇਖਣਗੇ ਨਾ ਉਹਦੇ ਜੋੜ ਬਰੀਕ ਲੱਗੇ ਹੋਣਗੇ ਜਿਹੜੇ ਲੱਭਣੇ ਪੈਂਦੇ ਨੇ ਅਸੀਂ ਇੱਕ ਟਿਪ ਹੈ ਸਭ ਤੋਂ ਵੱਡੀ ਯਾਰ ਇਹ ਵੀ ਇਹਨਾਂ ਰਹਿਤੀ ਨੰਬਰਾਂ ਲਈ ਇਹਦੇ ਜੋੜਾਂ ਦਾ ਵੀ ਫਾਲ ਸੀ ਲੇਕਿਨ ਖੂਬਸੂਰਤ ਕਰਕੇ ਨਾ ਮੈਂ ਕਿਹਾ ਚਲੋ ਸ਼ਾਇਦ ਜੇ ਮਾਦੀਆਂ ਸ਼ਾਰਟ ਹੋਈਆਂ ਤਾਂ ਇਹਨੂੰ ਪਾ ਲਾਂਗੇ ਉਧਰ ਕਰ ਲਾਂ ਕਿਉਂਕਿ ਦੁਬਾਰਾ ਹੱਥ ਮਾਰਨ ਦਾ ਮਕਸਦ ਹੈ ਜਿਹੜੇ ਅਸੀਂ ਰਹਿਤੀ ਨੰਬਰਾਂ ਦੇ ਵੀ ਪਾਸ ਕੀਤੇ ਨੇ ਉਹਨਾਂ ਨੂੰ ਅਸੀਂ ਇਹ ਵੀ ਇਸੇ ਤਰ੍ਹਾਂ ਹੀ ਹੈ ਰਹਿਤੀ ਨੰਬਰਾਂ ਲਈ
ਫਿਰ ਹੁਣ ਤੁਹਾਡੇ ਜੋੜੇ ਕੋਲ ਪੰਜ ਚਾਰ ਬਣ ਜਾਣਗੇ, ਇਹਨੂੰ ਇੱਧਰ ਹੀ ਪਾ ਲਓ। ਬਹੁਤ ਵਧੀਆ ਕਬੂਤਰ ਹੈ, ਇਹ ਤਾਂ ਉਹੀ ਕਬੂਤਰ ਨੀ। ਅੱਛਾ ਇਹ ਉਹੀ ਕਬੂਤਰ ਜਿਹਦੇ ਤਿੰਨ ਪਰ ਕੱਟੇ ਨੇ। ਹਾਂਜੀ ਉਹੀ ਆ ਗਿਆ, ਮੈਂ ਕਿਹਾ ਬਤਨ ਦਾ ਬੜਾ ਵਧੀਆ ਕਬੂਤਰ ਆਇਆ, ਬਹੁਤ ਸ਼ਾਨਦਾਰ ਕਬੂਤਰ। ਅਸਲ 'ਚ ਨਾ ਨੰਬਰ ਵਨ ਕਬੂਤਰ ਹੈ ਜੀ, ਸਟੈਂਡਰਡ ਦਾ। ਬੰਤਰ ਹੀ ਲਾ ਲੈ ਜੀ, ਦੋਸਤ ਦੇਖ ਰਹੇ ਹੋਣਗੇ, ਇਹਨੂੰ ਅੱਲਾ ਨੇ ਬੰਤਰ ਹੀ ਲਾ ਲਾਈ ਜੀ। ਇਹ ਤੁਹਾਡਾ ਸਮਝੋ ਨੰਬਰ ਵਨ ਕਬੂਤਰ ਜੀ, ਇੱਕ ਟੈਡੀ ਮਾਦੀ ਅੱਗੇ ਗੁਜ਼ਰੀ ਹੈ, ਉਹਦੇ ਨਾਲ ਇਹਦਾ ਜੋੜਾ ਲਵਾਉਂਦੇ ਆ, ਤੁਹਾਡਾ ਕੀਮਤੀ ਜੋੜਾ ਬਣੇਗਾ ਇਨਸ਼ਾਅੱਲਾ। ਦੋ ਤਿੰਨ ਟੈਡੀ ਕੋ ਇਹੋ ਕਬੂਤਰ ਹੈ ਵੀ, ਬੜਾ ਅੱਛਾ ਕਬੂਤਰ ਆਇਆ ਜਿਹੜਾ ਉਸ ਤੋਂ ਬਾਅਦ ਪਾਸ ਹੋਇਆ ਸੀ। ਅੱਛਾ ਕਬੂਤਰ ਜੀ, ਮਾਦੀ ਰਾਤੀ ਨੰਬਰਾਂ ਦੀ, ਅਤੇ ਜੇ ਬਿਲਕੁਲ ਸੁਪਰ ਰੱਖਣੇ ਨੇ ਤਾਂ ਫਿਰ ਇਹਨਾਂ ਦੀ ਵੀ ਗੁੰਜਾਇਸ਼ ਨਹੀਂ ਇਹਨਾਂ ਦੇ ਰਹਿਣ 'ਚ, ਕਿਉਂਕਿ ਮਾਦੀਆਂ ਹੁੰਦੀਆਂ ਘੱਟ ਦਿਓ। ਮੈਂ ਇਸ ਵਜ੍ਹਾ ਤੋਂ ਕੁਝ ਥੋੜ੍ਹੀਆਂ ਦਰਮਿਆਨੀਆਂ ਮਾਦੀਆਂ ਨੂੰ ਵਿੱਚ ਪਾ ਲਿਆ ਸੀ, ਮੈਂ ਕਿਹਾ ਜਦੋਂ ਬਾਅਦ 'ਚ ਇਹ ਮਾਦੀ ਠੀਕ ਹੈ ਤੇਰੀ, ਐਂ ਨੂੰ ਸ਼ਿਕਾਇਤ ਹੈ ਪੁਰਾਣੀ ਲਕਵੇ ਦੀ, ਲੇਕਿਨ ਅੱਛੀ ਮਾਦੀ ਹੈਗੀ। ਲੋ ਦੋਸਤੋ, ਇਹ ਕਬੂਤਰ ਸਨ ਜਿਹੜੇ ਇਹਨਾਂ ਦੇ ਸਿਲੈਕਟ ਹੋਏ ਨੇ, ਅਤੇ ਬੜੀ ਇਹਨਾਂ ਦੀ ਹਿੰਮਤ ਹੈ ਜੀ, ਮੈਂ ਇਹਨਾਂ ਦੀ ਹਿੰਮਤ ਦੀ ਦਾਤ ਦਿੰਦਾ। ਐਡੀ ਦੂਰੋਂ ਇੰਨੇ ਪਰਿੰਦੇ ਲੈ ਕੇ ਆਏ ਨੇ, ਫਿਰ ਗੱਡੀ ਇਹਨਾਂ ਨੇ ਰੈਂਟ 'ਤੇ ਕਰਾਈ ਹੈ, ਡੱਬਾ ਮੈਂ ਹੈਗਾ ਐਵਰੀ ਡੱਬਾ, ਅਤੇ ਉਹਦੇ ਵਿੱਚ ਕਾਫੀ ਪਰਿੰਦੇ, ਕੋਈ 200 ਦੇ ਕਰੀਬ ਪਰਿੰਦੇ ਲੈ ਕੇ ਆਏ ਨੇ, ਅਤੇ ਮੇਰਾ ਖਿਆਲ ਹੈ ਕੋਈ 15 ਤੋਂ 20 ਪਰਿੰਦੇ ਇਹਨਾਂ ਦੇ ਸਿਲੈਕਟ ਹੋ ਗਏ ਨੇ। ਅਤੇ ਮਕਸਦ ਸਿਰਫ ਹੈਗਾ ਕਿ ਦੋਸਤਾਂ ਨੂੰ ਜਿਹੜੀ ਮਾੜਾ ਮੋਟਾ ਸਾਡੇ ਕੋਲ ਨੌਲੇਜ ਹੈਗਾ, ਦੋਸਤਾਂ ਨਾਲ ਸ਼ੇਅਰ ਕਰੀਦਾ, ਤਾਂ ਕਿ ਦੋਸਤਾਂ ਦਾ ਫਾਇਦਾ ਹੋਵੇ। ਔਰ ਕੋਸ਼ਿਸ਼ ਕਰਨੀ ਚਾਹੀਦੀ, ਤੁਸੀਂ ਹਰ ਕਬੂਤਰ ਜੋੜਨ ਵਾਲਾ ਨਹੀਂ ਹੁੰਦਾ, ਖਰਾਬੀ ਮੈਂ ਇੱਕ ਚੀਜ਼ ਦੇਖੀ ਕਬੂਤਰ ਵਿੱਚ ਪੈਦਾ ਹੀ ਉਦੋਂ ਹੁੰਦੀ ਹੈ ਜਦੋਂ ਅਸੀਂ ਬੇਤਰਤੀਬੇ ਜੋੜੇ ਲਾਈ ਜਾਂਦੇ ਹਾਂ ਨਾ, ਫਿਰ ਉਹਨਾਂ ਨੂੰ ਅਸੀਂ ਵਧਾਈ ਜਾਂਦੇ ਹਾਂ, ਫਿਰ ਉਹ ਖਰਾਬੀ ਵਾਲੇ ਪਾਸੇ ਮਾਮਲਾ ਚਲਾ ਜਾਂਦਾ। ਪਿੱਛੇ ਮੇਰਾ ਇੱਕ ਛੋਟਾ ਜਿਹਾ ਐਕਸਪੀਰੀਅੰਸ ਹੋਇਆ, ਇੱਕ ਦੋ ਦੋਸਤਾਂ ਦੇ ਨਾ ਦਰਮਿਆਨੇ ਜੋੜੇ ਵੀ ਕੁਛ ਜਿਹੜੇ ਨਾ ਅਸੀਂ ਲਵਾਏ ਸੀ ਕਿ ਚੱਲ ਯਾਰ ਇਹ ਦਰਮਿਆਨੇ ਨੇ, ਮੀਡੀਅਮ ਨੇ, ਬੱਚੇ ਬੁੱਚੇ ਡਾਣ ਦੀ ਹੱਦ ਤੱਕ ਠੀਕ ਨੇ, ਲੇਕਿਨ ਉਹਨਾਂ ਦੇ ਵਿੱਚੋਂ ਵੀ ਹੁੰਦਾ ਕਿ ਚਾਰਾਂ 'ਚੋਂ ਇੱਕ ਅੱਛਾ ਨਿਕਲਦਾ, ਤਿੰਨ ਖਰਾਬ ਨਿਕਲਦੇ ਨੇ। ਅਤੇ ਜਿਹੜੇ ਅੱਛੇ ਕਬੂਤਰ ਨੇ, ਕਲਾਸ ਸੁਪਰ ਕਬੂਤਰ ਨੇ, ਜਿਵੇਂ ਦੋ ਤਿੰਨ ਟੈਡੀ ਪਰਿੰਦੇ ਗਏ ਨੇ, ਕਿ ਇਹਨਾਂ ਦਾ ਚੀਨਾ ਪਰਿੰਦਾ ਗਿਆ, ਇੱਕ ਟੈਡੀ ਮਾਦੀ ਗਈ ਹੈ, ਯਾਨੀ ਜਿਹੜਾ ਅੱਛਾ ਪਰਿੰਦਾ ਨਾ ਉਹ ਜ਼ਿਹਨ 'ਚੋਂ ਨਹੀਂ ਜਾਂਦਾ, ਯਾਨੀ ਅੱਛਾ ਪਰਿੰਦਾ ਤੁਹਾਨੂੰ ਭੁੱਲੇਗਾ ਨਹੀਂ। ਤੁਸੀਂ ਇੱਕ ਦਫਾ ਦੇਖਿਆ ਹੋਏਗਾ ਨਾ, ਹੁਣ ਮੈਂ ਕਾਫੀ ਹਜ਼ਾਰਾਂ ਕਬੂਤਰ ਦੇਖਣਾ, ਲੇਕਿਨ ਜਿਹੜਾ ਅੱਛਾ ਹੁੰਦਾ ਮੇਰੇ ਜ਼ਿਹਨ 'ਚ ਹੁੰਦਾ ਹਰ ਵਕਤ। ਇਸੇ ਤਰ੍ਹਾਂ ਹੁਣ ਮੈਂ ਇੰਨੇ ਦੇਖੇ ਨੇ, ਸਭ ਭੁੱਲ ਗਿਆ ਮੈਂ, ਉਹ 3-4 ਪਰਿੰਦੇ ਮੈਨੂੰ ਯਾਦ ਨੇ ਕਿ ਦੋ ਟੈਡੀ ਪਰਿੰਦੇ ਗਏ ਨੇ, ਇੱਕ ਟੈਡੀ ਮਾਦੀ ਆਈ ਹੈ, ਇੱਕ ਗੋਲਡਨ ਕਬੂਤਰ ਗਿਆ, ਏਜਡ ਕਬੂਤਰ ਸੀ, ਅਤੇ ਇੱਕ ਇਹ ਕਬੂਤਰ ਜਿਹੜਾ ਜਿਹਦੇ 3 ਪਰ ਕੱਟੇ ਨੇ, ਸਭ ਤੋਂ ਸੁਪਰ ਹੈ। ਮੈਂ 3-4-5 ਪਰਿੰਦੇ ਜ਼ਿਹਨ 'ਚ ਨੇ, ਬਾਕੀ ਸਭ ਭੁੱਲ ਗਏ ਨੇ। ਅਤੇ ਕੋਸ਼ਿਸ਼ ਇਹ ਹੀ ਹੁੰਦੀ ਕਿ ਅੱਛੇ ਪਰਿੰਦੇ ਦੀ ਸਿਲੈਕਸ਼ਨ ਕਰੀਏ, ਔਰ ਉਹਦੇ ਵਿੱਚ ਦੋ ਤਿੰਨ ਚੀਜ਼ਾਂ ਬੜੀਆਂ ਜ਼ਬਰਦਸਤ ਨੇ। ਇੱਕ ਕਬੂਤਰ ਦੀ ਨਾ ਤੀਲੀ ਥੋੜ੍ਹਾ ਜਿਹਾ ਕੋਸ਼ਿਸ਼ ਕਰਨੀ ਜਿਹੜੀ ਜ਼ਿਆਦਾ ਮੋਟੀ ਨਾ ਹੋਵੇ, ਦੁੰਮ ਜ਼ਿਆਦਾ ਮੋਟੀ ਨਾ ਹੋਵੇ, ਅਤੇ ਕਿਉਂਕਿ ਦੁੰਮ ਦੇ ਨਾਲ 3-4 ਨੁਕਸ ਔਰ ਕੁਆਲਿਟੀਆਂ ਜੁੜੀਆਂ ਨੇ, ਉਹ ਚੀਜ਼ਾਂ ਦਾ ਗੌਰ ਕਰਨਾ ਚਾਹੀਦਾ। ਮੈਂ ਇੱਕ ਦਫਾ ਨਾ ਆਪਣੇ ਉਸਤਾਦ ਨੂੰ ਕਿਹਾ, ਮੈਂ ਕਿਹਾ ਉਸਤਾਦ ਜੀ ਦੋ ਬੱਚੇ ਪੱਲੇ ਨੇ ਇੱਕ ਜੋੜੇ ਦੇ, ਬੜੇ ਅੱਛੇ, ਦੋਨੋਂ ਹੀ ਬੜੇ ਅੱਛੇ ਨੇ, ਪਰ ਮੇਰਾ ਦਿਲ ਹੈਗਾ ਕਿ ਇੱਕ ਛੱਡ ਲਾਂ ਅਤੇ ਇੱਕ ਮੈਂ ਰੋਕ ਲਾਂ। ਉਹਨਾਂ ਨੇ ਔਰ ਕਿਹੜਾ ਰੋਕਾਂ, ਮੈਨੂੰ ਕਹਿਣ ਲੱਗੇ ਯਾਰ ਜਿਹਦੀ ਦੁੰਮ ਜ਼ਿਆਦਾ ਬਰੀਕ ਹੈ ਨਾ ਉਹ ਰੱਖ ਲੈ, ਉਹ ਜ਼ਿਆਦਾ ਬਿਹਤਰ ਰਹੇਗਾ। ਅਤੇ ਉਹ ਫਿਰ ਅਸੀਂ ਤਾਂ ਇਹ ਚੀਜ਼ਾਂ ਪਸੰਦ ਕਰਦੇ ਹਾਂ, ਔਰ ਕਾਫੀ ਐਕਸਪੀਰੀਅੰਸ ਵੀ ਹੁੰਦਾ, ਦੋਸਤਾਂ ਦੇ ਕਬੂਤਰ ਵੀ ਦੇਖੀਦੇ ਨੇ, ਜਿਹੜੇ ਅੱਛੇ ਹਜ਼ਾਰ ਦਾ ਕਬੂਤਰ, ਅੱਛੇ ਪੁਆਇੰਟਾਂ ਦਾ ਕਬੂਤਰ ਹੈ, ਉਹ ਹੀ ਕੰਮ ਕਰਦਾ। ਅਤੇ ਕਈ ਕਾਫੀ ਜਗ੍ਹਾ 'ਤੇ ਐਸਾ ਹੁੰਦਾ, ਦੋਸਤਾਂ ਲਈ ਜਾ ਕੇ ਦੇਖੇ, ਇੱਕ ਹੀ ਜੋੜੇ ਦੇ 3 ਬੱਚੇ ਦੇਖੇ, 4 ਬੱਚੇ ਦੇਖੇ, ਉਹਨਾਂ ਦੇ ਸਾਡੇ ਦੋਸਤ ਨੇ ਬੜੇ ਪਿਆਰੇ, ਪਿੱਛੇ ਮੈਂ ਉਹਨਾਂ ਦੀ ਤਰਫ ਗਿਆ ਸਾਂ, ਉਹਨਾਂ ਨੇ 3 ਮਾਦੀਆਂ ਦਿਖਾਈਆਂ, 3 ਮਾਦੀਆਂ 'ਚੋਂ 2 ਪਸੰਦ ਨਹੀਂ ਆਈਆਂ, ਅਤੇ ਤੀਸਰੀ ਉਹਨਾਂ ਨੇ ਮੈਨੂੰ ਬਾਅਦ 'ਚੋਂ ਦਿਖਾਈ, ਕਹਿਣ ਲੱਗੇ ਯਾਰ ਇਹ ਤੀਸਰੀ ਮਾਦੀ, ਮੈਂ ਕਿਹਾ ਯਾਰ ਇਹ ਬਹੁਤ ਸੁਪਰ ਹੈ, ਉਹਨਾਂ ਨੇ ਕਿਹਾ ਸਿੱਕੀਆਂ ਭੈਣਾਂ ਨੇ, ਅਤੇ ਮੈਂ ਕਿਹਾ ਯਾਰ ਇਹ ਬਹੁਤ ਵਧੀਆ, 2 ਹਲਕੀਆਂ, ਉਹਨਾਂ ਨੇ ਕਿਹਾ ਜੀ ਰਿਜ਼ਲਟ ਵੀ ਇਹਦਾ ਹੀ ਜ਼ਿਆਦਾ ਅੱਛਾ। ਅਤੇ ਇਸੇ ਤਰ੍ਹਾਂ ਜਿਹੜਾ ਕਬੂਤਰ ਪੁਆਇੰਟਾਂ 'ਚ ਅੱਛਾ ਨਿਕਲਦਾ, ਇੱਕ ਹੀ ਜੋੜੇ ਦੇ, ਇੱਕ ਹੀ ਖੂਨ ਦੇ, ਇੱਕ ਮਾਂ ਬਾਪ ਦੇ, 3 ਬੱਚੇ ਨੇ, 2 ਨਹੀਂ ਕੰਮ ਕਰ ਰਹੇ, ਘਰ ਆ, ਅਤੇ ਉਹਦੇ ਵਿੱਚ ਉਹਦੇ ਅਜ਼ਾ ਦੇਖਣੇ ਪੈਂਦੇ ਨੇ ਕਿ ਇਹਦਾ ਜਿਸਮ ਪਰ ਕਿਸ ਤਰ੍ਹਾਂ ਦਾ, ਦੂਸਰਿਆਂ ਦੇ ਕਿਸ ਤਰ੍ਹਾਂ ਦੇ ਨੇ। ਇਹ ਛੋਟੀਆਂ ਛੋਟੀਆਂ ਯੋਜਨਾ ਗੌਰ ਵ ਫਿਕਰ ਕਰਨ ਵਾਲੀਆਂ ਹੁੰਦੀਆਂ, ਕਈ ਦੋਸਤ ਇਖਤਲਾਫ ਹੀ ਕਰ ਲੈਂਦੇ ਨੇ ਗੱਲਾਂ ਤੋਂ, ਉਹਨਾਂ ਦੀ ਆਪਣੀ ਇੱਕ ਮਰਜ਼ੀ ਹੈ, ਅਤੇ ਮੇਰੀ ਕੋਸ਼ਿਸ਼ ਹੁੰਦੀ ਜਿਹੜੀ ਗੱਲ ਸੱਚੀ ਔਰ ਸਮਝ ਆਉਂਦੀ ਹੈ ਉਹ ਕਰ ਦਿਓ, ਦੋਸਤਾਂ ਨਾਲ ਸ਼ੇਅਰ ਕਰਨੀ ਚਾਹੀਦੀ, ਕਿਸੇ ਦਾ ਫਾਇਦਾ ਹੋ ਜਾਏਗਾ, ਸਾਡੇ ਵਾਸਤੇ ਸਦਕਾ ਜਾ ਰਹੀ ਹੈ।
ਤੇ ਅੱਲਾਹ ਤਾਲਾ ਸਭ ਨੂੰ ਆਪਣੇ ਜ਼ਿਮਾਨ 'ਚ ਰੱਖੇ। ਅੱਲਾਹ ਤਾਲਾ ਕਿਉਂਕਿ ਸ਼ੌਕ ਹੈਗਾ ਸਿਹਤ ਤੰਦਰੁਸਤੀ ਦਾ, ਅੱਲਾਹ ਤਾਲਾ ਸਭ 'ਤੇ ਆਪਣਾ ਫਜ਼ਲੋ ਕਰਮ ਕਰੇ ਇਨਸਾਨ ਨੂੰ, ਅੱਲਾਹ ਤਾਲਾ ਹਿੰਮਤ ਤਾਕਤ ਦੇਵੇ ਤੰਦਰੁਸਤੀ ਦੇਵੇ ਤੇ ਫਿਰ ਸ਼ੌਕ ਵੀ ਚੱਲਦੇ ਰਹਿੰਦੇ ਨੇ। ਅਤੇ ਫਿਰ ਇਨਸ਼ਾਅੱਲਾ ਅੱਜ ਵੀ ਇੱਕ ਹੋਰ ਦੋਸਤ ਨੇ, ਉਹਨਾਂ ਨੇ ਥੋੜ੍ਹੀ ਦੇਰ ਤੱਕ ਕਹਿਣਾ ਗੁਜਰਾਂਵਾਲੇ ਤੋਂ, ਕਹਿੰਦੇ ਜੀ ਅਸੀਂ ਕਬੂਤਰ ਲੈ ਕੇ ਆਉਂਦੇ ਨੇ, ਚਾਂਦ ਗਾੜੀ ਸਾਡੇ ਕੋਲ ਹੈ ਵੇ। ਅਤੇ ਮੈਂ ਤਾਂ ਉਹਨਾਂ ਨੂੰ ਬੜਾ ਮਨਾ ਕੀਤਾ ਸੀ, ਮੈਂ ਕਿਹਾ ਯਾਰ ਤੁਸੀਂ ਇੰਨਾ ਖੱਪ ਖਪਈਆ ਕਰੋਗੇ, ਇੰਨੀ ਮੁਸ਼ਕਲ ਕੀ ਫਾਇਦਾ। ਲੇਕਿਨ ਉਹ ਸਰਾਰ ਕਰ ਰਹੇ ਜੀ ਨਹੀਂ ਅਸੀਂ ਲਾਜ਼ਮੀ ਆਉਣਾ। ਉਹ ਮੇਰਾ ਖਿਆਲ ਹੈ ਕਿ ਕੋਈ ਹੋਰ ਕੈਂਡੀਡੇਟ ਤੱਕ ਆ ਜਾਣਗੇ, ਫਿਰ ਇਨਸ਼ਾਅੱਲਾ ਦੁਬਾਰਾ ਲਾਈਵ ਆਵਾਂਗੇ। ਬਹੁਤ ਸ਼ੁਕਰੀਆ ਦੋਸਤਾਂ ਜਿਹੜੇ ਨਾਲ ਲਾਈਵ ਰਹੇ ਨੇ, ਜਜ਼ਾਕ ਅੱਲਾ ਜੀ, ਅੱਲਾ ਹਾਫਿਜ਼।